बिजली चोरी करने का मामला कोई नया मामला नहीं है। मामला जिला कपूरथला के सब डिवीजन सुल्तानपुर लोधी की फतहु ढिंगा चौकी के अधीन पड़ते गांव बागुवाल से सामने आया है, जहां अशोक सिंह ने अपने पड़ोस के रहने वाले व्यक्ति को बिजली चोरी करने से रोकना चाहा था। अशोक का पड़ोसी उनके घर की छत पर चढ़कर बिजली चोरी करने वाली तार कुंडी लगा रहा था। इतनी सी बात को लेकर पड़ोस में रहने वाले व्यक्ति ने अपने अन्य पारिवारिक सदस्यों के साथ मिलकर तेज धार हथियारों से अशोक सिंह के घर में घुसकर अशोक और उनके बुजुर्ग पिता पर जानलेवा हमला कर उन्हें गंभीर रूप से घायल कर दिया, जिसके बाद पिता पुत्र दोनों को कपूरथला के सरकारी अस्पताल में उपचार के लिए लाया गया, जहां घायल अशोक सिंह के पिता जोगिंदर सिंह की हालत नाजुक देखते हुए डॉक्टरों ने जलंधर के निजी अस्पताल में रेफर कर दिया, जहां उनकी हालत अभी भी नाजुक बताई जा रही है। दूसरी ओर घायल अशोक सिंह तथा उनके पारिवारिक सदस्यों ने मीडिया के माध्यम से अपने पर किन कारणों को लेकर हुए जानलेवा हमले की जानकारी देते जिला कपूरथला पुलिस के उच्च अधिकारियों से दोषी लोगों के खिलाफ सख्त कानूनी कार्रवाई की मांग की। की नाम है जी अपना? अशोक सिंह जी। हाँ जी, किरा पिंड वा? बागुवा। हाँ जी अशोक जी, की गल की हुई सी जिहड़ा कि तुहाडे ते हमला होया रात? गल हुई सी अपने कोठे ते चढ़िया सीगा, अहीं रोकिया सी। अच्छा। हाँ, ते कहीं क्या भी तेरा मतलब नहीं साडे कमरे चढ़न दा। की कमरे च की कर की रहे सी कोठे ते चढ़ के? कमरे ते तार जी लाउण डिया। अच्छा, बस इन्नी गल तो तुसी रोकिया उन्हां नूं जी? हाँ हाँ, अहीं रोकिया ऐ भी साडे कमरे ते आउण दा तेरा काम नहीं हैगा। फिर किस तरह तुहाडे ते हमला होया? हाँ, किस तरह हमला होया तुहाडे ते? हमला, मैं कोठे ते चढ़िया, मैं आया तू थले उतर जा, उन्हें मैनू फिर उत्ते मैनू कुटिया, मैं सोटियां मारिया मेरे उन्हें। अच्छा, की नाम की सी उन्हां दे? हाँ, की नाम सी? संतोख सिंह। अच्छा, संतोख सिंह। किस चीज़ दे नाल हमला कीता उन्हां ने? हाँ जी, किस चीज़ दे नाल तुहाडे ते हमला कीता? ओ, डांग सी उहदे को। हाँ जी, डांग सी उहदे को। अच्छा, जने से होर भी सी, ज्यादा भी सी? नहीं, तीन चार जने, ये दो घरों भी आ गए हैं, चार पांच जने हैं। अच्छा, की नाम सी उहनां दे? उहनां दे इक दे नाम, उहनां दे माता दा नाम कंतू बाई। अच्छा। ते इक उहदे माता दा नाम बंतू, इक उहदा भरा सीगा उह हैगा देबू, देबू उहदा नाम, बग्गा सिंह दा मुंडा। अच्छा, ਉਹਨਾਂ ਨੇ ਆਂਦੇ ਟੱਡੇ ਤੇ ਹਮਲਾ ਕੀਤਾ? ਹਾਂ ਹਾਂ, ਉਹਨਾਂ ਨੇ ਕੀਤਾ। ਇਸ ਸੰਬੰਧੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਹਾਂਜੀ, ਪੁਲਿਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ? ਅਸੀਂ ਮੰਗ ਕਰਦੇ ਹਾਂ ਸਾਡਾ ਜੋ ਕਾਰਵਾਈ ਬਣਦੀ ਹੈ ਉਹਨਾਂ ਦੀ ਕੀਤੀ ਜਾਵੇ। ਲਵਿੰਦਰ ਜੀ, ਕੀ ਜਿੱਥੇ ਦੇ ਰਹਿਣ ਵਾਲੇ ਤੁਸੀਂ? ਅਸੀਂ ਬਾਗੂਵਾਲ ਦੇ ਰਹਿਣ ਵਾਲੇ ਹਾਂ। ਅੱਛਾ, ਬਾਗੂਵਾਲ। ਅਤੇ ਆਪਣੇ ਕੀ ਸਾਰਾ ਮਾਮਲਾ ਹੋਇਆ, ਕੀ ਜਾ ਰਹੇ, ਕਿਸ ਤਰ੍ਹਾਂ ਇਹ ਜਾਂਦੇ ਤਾਰ ਦੀ ਬਿਜਲੀ ਦੀ ਚੋਰੀ ਨੂੰ ਘੁੰਡੀ ਨੂੰ ਲਾਉਣ ਨੂੰ ਸਾਰੀ ਗੱਲਬਾਤ ਹੋਈ? ਕੀ ਸਾਰੀ ਗੱਲਬਾਤ ਹੋਈ ਜੀ? ਇਹ ਮੇਰੇ ਤਾਏ ਦੇ ਘਰੇ ਛੱਤ ਦੇ ਉੱਪਰ ਚੜ੍ਹ ਕੇ ਕੁੰਡੀ ਲਾ ਰਹੇ ਸੀਗੇ, ਅਤੇ ਇਹਨਾਂ ਡੱਕਣ ਦੀ ਕੋਸ਼ਿਸ਼ ਕੀਤੀ, ਅਤੇ ਉਹਨਾਂ ਸਾਰਿਆਂ ਨੇ ਮਿਲ ਕੇ ਸਾਡੇ ਮੇਰੇ ਤਾਏ ਦੇ ਪਰਿਵਾਰ ਸਾਰਿਆਂ 'ਤੇ ਹਮਲਾ ਕਰਤਾ, ਜਾਨੋ ਜੋ ਕਿ ਮੇਰੇ ਤਾਏ ਜੀ ਬਹੁਤ ਗੰਭੀਰ ਜ਼ਖਮੀ ਨੇ, ਜੇ ਜਲੰਧਰ ਰੈਫਰ ਕਰ ਦਿੱਤਾ ਗਿਆ ਵਾ, ਅਤੇ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ। ਔਰ ਜਿਹੜੇ ਮੇਰੇ ਤਾਏ ਦੀ ਤਾਂ ਮੁੰਡਾ ਆ, ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਵਾ, ਉਹਨਾਂ ਨੂੰ ਸਿਰ 'ਚ ਸੱਟ ਆ, ਅਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਟੋਟਲ ਕਿੰਨੇ ਬੰਦੇ ਸੀ? ਟੋਟਲ 12-13 ਬੰਦੇ ਸੀਗੇ ਜੀ। ਬੁੜੀਆ, ਇੱਕ ਸੰਦੋਖ ਸਿੰਘ, ਸੁਨੀਲ ਸਿੰਘ ਸੀ, ਇੱਕ ਵਿਕਰਮ ਸਿੰਘ, ਗੁਰਮੀਤ ਸਿੰਘ, ਇੱਕ ਸਤਨਾਮ ਸਿੰਘ, ਗੁਰਦੇਵ ਸਿੰਘ, ਅਤੇ ਗੁਰਦਾਸ, ਗੁਰਪ੍ਰੀਤ ਸਿੰਘ, ਪੰਜਾ ਸਿੰਘ, ਪਾਲੋ ਬਾਈ। ਚਲੋ, ਅਤੇ ਮਤਲਬ 10-12 ਜਣੇ ਸੀ। ਹਾਂਜੀ, ਪੁਲਿਸ ਦੇ ਹਾਲੇ ਤੱਕ ਕੀ ਕਾਰਵਾਈ ਕੀਤੀ? ਕੋਈ ਕਾਰਵਾਈ ਨਹੀਂ ਕੀਤੀ ਜੀ। ਦੂਜੀ ਧਿਰ ਵੀ ਐਡਮਿਟ ਹੋਈ ਹੈ ਕਦੇ? ਹਾਂਜੀ, ਉਹ ਨਜਾਇਜ਼ ਆਪਣੇ ਆਪ ਸੱਟਾਂ ਨੂੰ ਲਾ ਕੇ ਦਾਖਲ ਹੋਈ ਹੈ ਜੀ।
झूठे परचे बना रही जी साढ़े ते पुलिस तो की मंग करदे अस प्रशासन तो मांग करते सर नूं इंसाफ दिता जाए और जिहड़ी उन्हां ते बनदी कारवाई की जाए। ਕਿੱਥੇ ਦੇ ਰਹਿਣ ਵਾਲੇ ਆ? ਬਾਗੂਵਾਲ ਦੇ। ਇਹ ਕਿਹੜਾ ਡਿਸਟ੍ਰਿਕਟ ਕਿੱਥੇ ਪੈਂਦਾ ਹਲਕਾ ਜਿਹੜਾ ਪੈ ਜਾਂਦਾ? ਇਹ ਕਪੂਰਥਲੇ ਵਿੱਚ। ਅੱਛਾ ਜੀ, ਸੁਲਤਾਨਪੁਰ ਦਾ ਇਹ ਪਿੰਡ? ਹਾਂਜੀ ਹਾਂਜੀ। ਕੀ ਮਾਮਲਾ ਹੋਇਆ ਸਾਰਾ? ਮਾਮਲਾ ਇਹੋ ਹੀ, ਕੋਠੇ 'ਤੇ ਚੜਿਆ ਉਹ ਸਾਡੇ ਦੇ, ਤਾਂ ਅਸੀਂ ਉਹਨੂੰ ਡੱਕਿਆ ਸੰਤੋਖ ਸਿੰਘ ਨੂੰ, ਕੋਠੇ ਸਾਡੇ 'ਤੇ ਤੇਰਾ ਚੜ੍ਹਨ ਦਾ ਮਤਬਲ ਨਹੀਂ, ਜਦੋਂ ਆਪਣਾ ਬੋਲ ਚਾਲ ਨਹੀਂ। ਉੱਥੇ ਥੱਲੇ ਉੱਤਰ ਗਿਆ ਅਤੇ ਘਰੋਂ ਆ ਗਿਆ, ਸੱਬਲਾਂ ਲੈ ਕੇ ਅਤੇ ਕਾਪੇ ਲੈ ਕੇ, ਪਹਿਲਾਂ ਮੇਰੇ ਸਹੁਰੇ ਸਾਹਿਬ ਨੂੰ ਪਏ ਨੇ, ਉਹਨੂੰ ਡੇਗ ਗਿਆ ਕਾਪੇ ਮਾਰ ਮਾਰ ਅਤੇ ਸੱਬਲਾਂ, ਮੁੜ ਕੇ ਉਦੋਂ ਬਾਅਦ ਮੇਰੇ ਘਰ ਵਾਲੇ ਤਾਂ ਪੈ ਗਏ ਨੇ, ਇਹਨੂੰ ਡੇਗ ਲਿਆ ਉਹਨਾਂ, ਫਿਰ ਮੈਂ ਅੱਗੋਂ ਹੋਈ ਹਾਂ ਅਤੇ ਮੇਰੇ ਵੀ ਆ ਮਾਰੀਆਂ ਸੱਟਾਂ। ਅੱਛਾ, ਸਾਰਾ ਪਰਿਵਾਰ ਹੀ ਉਹਨਾਂ ਦਾ ਵਿਆਹ ਗਾ ਜਿੰਨੇ ਕਰਦੇ ਜੀ ਸੀ। ਕੀ ਨਾਮ ਆ ਤੁਹਾਡੇ? ਸਹੁਰਾ ਪਰਿਵਾਰ ਦੀ ਹਾਲਤ? ਉਹਦੀ ਤਾਂ ਬਹੁਤ ਹਾਲਤ ਖਰਾਬ ਹੈ, ਅਜੇ ਇੰਨੀ ਬੋਲ ਨਹੀਂ ਰਿਹਾ, ਅੱਜ ਕਿੰਨੇ ਦਿਨ ਹੋ ਗਏ ਨੇ। ਉਹਨੂੰ ਦੂਜੇ ਜਲੰਧਰ, ਜਲੰਧਰ ਹਾਂਜੀ, ਅਜੇ ਐਮਰਜੈਂਸੀ ਪਿਆ, ਅਜੇ ਕੋਈ ਉਹਨੇ ਹੱਥ ਪੈਰ ਨਹੀਂ ਅਜੇ ਲਾਉਣ ਲੱਗਾ। ਸੰਤੋਸ਼ ਸਿੰਘ, ਇੱਕ ਉਹਨਾਂ ਦਾ ਸੱਤੂ, ਸੱਤਾ ਸੱਤਾ ਨੂੰ ਕਹਿੰਦੇ ਆ, ਸਤਨਾਮ ਸਿੰਘ, ਇੱਕ ਪਾਲੋ ਬਾਈ, ਇੱਕ ਪੰਜੂ, ਇੱਕ ਗੁਰਪ੍ਰੀਤ, ਇੱਕ ਗੁਰਦਾਸ ਸਿੰਘ, ਅਤੇ ਮੀਤਾ ਗੁਰਮੀਤ ਸਿੰਘ, ਇੱਕ ਸੁਨੀਲ ਸਿੰਘ। ਕਿੰਨੇ ਜਣੇ ਸੀ ਟੋਟਲ? ਇਹ ਬਹੁਤ ਪਰਿਵਾਰ ਸੀ, ਘੜੋ ਘੜ ਵੀ 10 ਜਣੇ ਹੈਗੇ ਸੀਗੇ ਜਦੋਂ ਸਾਡੇ ਘਰ ਆ ਪਏ ਨੇ। ਇੱਕ ਮੀਤੋ ਬਾਈ, ਉਹਨਾਂ ਦੀ ਭੂਆ ਸੰਤੋਖ ਸਿੰਘ ਦੀ। ਪੁਲਿਸ ਨੇ ਹਾਲੇ ਤੱਕ ਕੀ ਕਾਰਵਾਈ ਕੀਤੀ ਰਹੀ ਜਾਂ ਨਹੀਂ ਕੀਤੀ? ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਗਈ। ਅੱਛਾ, ਕੀ ਤੁਸੀਂ ਚਾਹੁੰਦੇ ਹੋ ਪੁਲਿਸ ਤੋਂ? ਅਸੀਂ ਕਹਿੰਦੇ ਵੀ ਜੋ ਕਾਰਵਾਈ ਬਣਦੀ ਸਾਡੀ ਕੀਤੀ ਜਾਵੇ ਉਹਨਾਂ 'ਤੇ। ਸਵੇਰੇ ਅਸੀਂ ਤੋਂ 9 ਵਜੇ, ਹਾਂ 9 ਵਜੇ ਅਸੀਂ ਹੋਏ ਫੱਤੂ ਟਿੰਗੇ, ਤੇ ਫੱਤੂ ਟਿੰਗੇ ਵਾਲੇ ਸਾਨੂੰ ਰੈਫਲ ਇੱਥੇ ਕਰਤਾ। ਲੜਾਈ ਦਾ ਕਾਰਨ ਕੀ ਹੈ? ਬਿਜਲੀ ਦੀ ਕੁੰਡੀ ਲਾ ਰਹੇ ਸੀ, ਕੀ ਲੜਾਈ ਦਾ ਕੀ ਕਾਰਨ ਆ? ਲੜਾਈ ਦਾ ਹੁਣ ਤਾਂ ਉਹਨਾਂ ਦੀ ਕੁੰਡੀ ਕੁੰਡੀ ਕਿਤੇ ਹੱਲੀ ਸਾਡੇ ਕਮਰੇ 'ਤੇ ਆਉਂਦੀ ਸੀ ਉਹਨਾਂ ਦੀ ਤਾਰ, ਤਾਂ ਹੀ ਉਹਨਾਂ ਨੇ ਅੱਗੇ ਵੀ ਕਈ ਵਾਰ ਕਿਹਾ ਵੀ ਤੁਸੀਂ ਆਪਦੀ ਤਾਰ ਆਪਦੇ ਕਮਰੇ 'ਤੇ ਕਰ, ਜਦੋਂ ਤੁਹਾਡਾ ਸਾਡਾ ਲੈਣ ਦੇਣ ਨਹੀਂ ਸਾਡੇ ਕਮਰੇ ਤੋਂ, ਚੜ੍ਹਨ ਦਾ ਮਤਲਬ ਕੋਈ ਨਹੀਂ। ਅਤੇ ਉਹ ਤਾਂ ਆਕੜ ਨਾਲ ਆ ਚੜਿਆ, ਅਤੇ ਫਿਰ ਅਸੀਂ ਉਹਨੂੰ ਆਹ ਵੀ ਉੱਤਰ ਜਾ ਥੱਲੇ ਤੋਂ ਆ ਕੇ ਸਾਡੇ ਘਰ ਪੈ ਗਿਆ, ਘਰੇ ਆ ਕੇ ਸਾਡਾ ਗੇਟ ਲੰਘ ਕੇ ਸਾਡੇ ਘਰੇ ਆ ਪਏ ਨੇ ਸਾਰਾ ਪਰਿਵਾਰ।